ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਕਹਿੰਦੇ ਨੇ ਜਦੋਂ ਗੁਰੂ ਸਾਹਿਬ ਦੀ ਮਿਹਰ ਹੋਵੇ ਤਾਂ ਗੁਰੂ ਸਾਹਿਬ ਪਿੰਗਲਿਆਂ ਨੂੰ ਪਰਬਤ 'ਤੇ ਚੜ੍ਹਾ ਦਿੰਦੇ ਨੇ ਔਰ ਗੁਰੂ ਸਾਹਿਬ ਦੇ ਸਾਹਮਣੇ ਗੂੰਗੇ ਵੀ ਬੋਲਣ ਲੱਗ ਜਾਂਦੇ ਨੇ। ਗੁਰੂ ਸਾਹਿਬ ਦੀ ਮਿਹਰ ਹੋਵੇ ਤਾਂ ਅੰਨਿਆਂ ਨੂੰ ਵੀ ਦਿਸਣਾ ਸ਼ੁਰੂ ਹੋ ਜਾਂਦਾ ਔਰ ਅੰਨੇ ਵੀ ਪੜ੍ਹਨਾ ਸ਼ੁਰੂ ਕਰ ਦਿੰਦੇ ਨੇ। ਔਰ ਅਜਿਹੀ ਹੀ ਇੱਕ ਕਹਾਣੀ ਅੱਜ ਤੁਹਾਡੇ ਸਾਹਮਣੇ ਤੁਹਾਡੇ ਮੋਬਾਈਲ ਸਕਰੀਨ ਦੇ ਉੱਤੇ ਪੇਸ਼ ਹੈ। ਇਹ ਵੀਡੀਓ ਹੈ ਹੇਮਕੁੰਡ ਸਾਹਿਬ ਯਾਤਰਾ ਦੀ ਜੋ ਪਿਛਲੇ ਮਹੀਨੇ ਹੀ ਮੁਕੰਮਲ ਹੋਈ। ਇਸ ਗੁਰਸਿੱਖ ਦੀ ਸ਼ਰਧਾ ਨੂੰ ਸਲਾਮ ਕਰਦੇ ਹਾਂ ਜਿਹੜਾ 2 ਦਿਨ ਦੀ ਪੈਦਲ ਯਾਤਰਾ ਕਰਕੇ ਸ਼੍ਰੀ ਹੇਮਕੁੰਡ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਆਇਆ ਹੈ। ਇਹਨੇ ਭਾਈ ਦਵਿੰਦਰ ਸਿੰਘ ਜੀ ਜੋ ਕਿ ਪਟਿਆਲਾ ਦੇ ਰਹਿਣ ਵਾਲੇ ਨੇ ਔਰ ਭਾਈ ਸਾਹਿਬ ਦੀ ਇੱਕ ਲੱਤ ਬਿਲਕੁਲ ਹੀ ਖਰਾਬ ਹੈ ਜੋ ਕਿ ਪੋਲੀਓ ਦੇ ਕਾਰਨ ਬਚਪਨ ਤੋਂ ਹੀ ਜਵਾਨੀ ਦੇ ਸਮੇਂ ਤੋਂ ਹੀ ਉਹਨਾਂ ਦੀ ਇਹ ਲੱਤ ਕੰਮ ਕਰਨਾ ਛੱਡ ਚੁੱਕੀ ਸੀ। ਸੋ ਆਓ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਦੀ ਜਾਣਕਾਰੀ ਦਿੰਦੇ ਹਾਂ, ਇਹਨਾਂ ਦੇ ਨਾਲ ਮਿਲਵਾਉਂਦੇ ਹਾਂ ਔਰ ਇਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ। ਉਹ ਕਹਾਣੀ ਜੋ ਤੁਸੀਂ ਆਪਦੇ ਮੋਬਾਈਲ ਸਕਰੀਨ ਦੇ ਉੱਤੇ ਵੇਖ ਰਹੇ ਜੀ, ਜਿੱਥੇ ਇੱਕ ਪੈਰ ਤੋਂ ਵਿਕਲਾਂਗ ਦਿਵਿਆਂਗ ਵਿਅਕਤੀ ਭਾਈ ਦਵਿੰਦਰ ਸਿੰਘ ਜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ 22,000 ਫੁੱਟ ਉੱਚੀ ਪਹਾੜੀਆਂ ਦੇ ਉੱਤੇ ਪੈਦਲ ਪਹੁੰਚ ਗਏ, ਜਿੱਥੇ ਅਕਸਰ ਲੋਕ ਘੋੜਾ ਲੈ ਕੇ ਹੈਲੀਕਾਪਟਰ ਦੇ ਨਾਲ ਜਾਂ ਪਾਲਕੀ ਦੇ ਨਾਲ ਜਾਂਦੇ ਨੇ, ਜਿੱਥੇ ਚੱਲਦੇ ਚੱਲਦੇ ਸਿੱਖ ਸੰਗਤ ਥੱਕਣ ਤੋਂ ਬਾਅਦ ਹੌਲੀ ਹੌਲੀ ਆਰਾਮ ਕਰਕੇ ਅੱਗੇ ਵੱਧਦੀ ਹੈ। ਉੱਥੇ ਹੀ ਭਾਈ ਦਵਿੰਦਰ ਸਿੰਘ ਜੀ ਦੂਸਰਿਆਂ ਨੂੰ ਵੀ, ਬਾਕੀ ਦੀ ਸਿੱਖ ਸੰਗਤ ਨੂੰ ਵੀ ਹੌਸਲਾ ਦਿੰਦੇ ਹੋਏ ਨਜ਼ਰ ਆਏ। ਦੋਸਤੋ, ਇਹ ਪਹਿਲੇ ਕੋਈ ਵਿਕਲਾਂਗ ਵਿਅਕਤੀ ਜਾਂ ਵਿਕਲਾਂਗ ਸਿੱਖ ਨਹੀਂ ਜੋ ਹੇਮਕੁੰਡ ਸਾਹਿਬ ਦੀ ਯਾਤਰਾ ਕਰਕੇ ਆਏ ਨੇ। ਦੋਸਤੋ, ਅਜਿਹੀ ਇੱਕ ਹੋਰ ਕਹਾਣੀ ਹੈ ਜੋ ਯੂਪੀ ਦੀ ਹੈ। ਯੂਪੀ ਦੇ ਗਾਜ਼ੀਆਬਾਦ ਤੋਂ ਇੱਕ ਗੁਰਸਿੱਖ ਵੀਰ, ਇੱਕ ਨਿਹੰਗ ਸਿੱਖ ਆਪਣੇ ਦੋਨੋਂ ਹੱਥਾਂ ਦੇ ਸਹਾਰੇ 'ਤੇ ਹੀ ਹੇਮਕੁੰਡ ਸਾਹਿਬ ਦੀ ਯਾਤਰਾ ਹਰ ਸਾਲ ਕਰਨ ਜਾਂਦਾ ਹੈ ਅਤੇ ਉਸ ਦੀਆਂ ਦੋਨੋਂ ਲੱਤਾਂ ਕੱਟੀਆਂ ਹੋਈਆਂ ਨੇ ਘੁਟਨਿਆਂ ਤੋਂ ਗੋਡਿਆਂ ਤੋਂ ਥੱਲੇ। ਸੋ ਆਓ ਭਾਈ ਦਵਿੰਦਰ ਸਿੰਘ ਜੀ ਦੇ ਬਾਰੇ ਇਸ ਵੀਡੀਓ ਦੇ ਵਿੱਚ ਜਾਣਕਾਰੀ ਜਾਣਦੇ ਹਾਂ। ਇਸ ਦੇ ਨਾਲ ਹੀ ਤੁਹਾਨੂੰ 2 ਹੋਰ ਜਾਣਕਾਰੀਆਂ ਹੇਮਕੁੰਡ ਸਾਹਿਬ ਦੇ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਇਸ ਵੀਡੀਓ ਦੇ ਵਿੱਚ ਦੱਸਾਂਗੇ, ਜਿੱਥੇ ਇੱਕ ਬਜ਼ੁਰਗ ਔਰਤ ਨੂੰ ਗੁਰੂ ਸਾਹਿਬ ਨੇ ਆ ਕੇ ਪਾਣੀ ਪਿਆਇਆ ਅਤੇ ਇੱਕ ਪੰਡਿਤ ਦਾ ਸਾਹ ਵਧਣ ਤੋਂ ਬਾਅਦ ਉਸ ਨੂੰ ਸਾਹ ਲੈਣ ਦੇ ਵਿੱਚ ਸਮੱਸਿਆ ਹੁੰਦੀ ਸੀ ਤਾਂ ਉੱਥੇ ਵੀ ਗੁਰੂ ਸਾਹਿਬ ਨੇ ਇੱਕ ਸਿੰਘ ਦੇ ਰੂਪ ਦੇ ਵਿੱਚ ਆ ਕੇ ਡਾਕਟਰ ਬਣ ਕੇ ਉਸ ਪੰਡਿਤ ਦੀ ਜਾਨ ਬਚਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਵੀਰ ਸਰਦਾਰ ਦਵਿੰਦਰ ਸਿੰਘ ਜੀ ਪਟਿਆਲੇ ਤੋਂ, ਇਹਨਾਂ ਦੀ ਅਵਸਥਾ ਵੇਖੋ ਕਿ ਜਿਹੜੀ ਲੱਤ ਆ ਉਹ ਪੋਲੀਓ ਹੋਇਆ ਪਿਆ ਇਹਨਾਂ ਨੂੰ, ਅਤੇ ਜਿਹੜੇ ਚੰਗੇ ਭਲੇ ਨੇ ਉਹ ਕਹਿੰਦੇ ਨੇ ਕਿ ਅਸੀਂ ਹੇਮਕੁੰਡ ਸਾਹਿਬ ਚੱਲ ਨਹੀਂ ਸਕਦੇ, ਜਿਹੜੇ ਆਉਂਦੇ ਨੇ ਉਹ ਖੱਚਰਾਂ 'ਤੇ ਚੜ੍ਹ ਕੇ ਹੈਲੀਕਾਪਟਰ ਚੜ੍ਹ ਕੇ ਆਉਂਦੇ ਨੇ, ਪਰ ਇਸ ਵੀਰ ਦਾ ਹੌਂਸਲਾ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਨੂੰ ਉਦਮ ਬਖਸ਼ਿਆ ਹੈ, ਇਹਨਾਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਆ ਹੈ ਕਿ ਗੁਰਸਿੱਖ ਨੇ ਅੰਮ੍ਰਿਤਧਾਰੀ ਸਿੰਘ ਦੇ ਇਹਨਾਂ ਨੂੰ ਇਹੋ ਜਿਹਾ ਜੀਵਨ ਦਿੱਤਾ ਹੈ ਕਿ ਤੁਸੀਂ ਭਾਈ ਮੇਰੇ ਦਰ 'ਤੇ ਆਉਣਾ ਅਤੇ ਮੈਂ ਤੈਨੂੰ ਆਪ ਫੜ ਕੇ ਖੜੂੰਗਾ, ਤੁਰ ਕੇ ਆਈ। ਮੈਂ ਭਾਈ ਦਵਿੰਦਰ ਸਿੰਘ ਜੀ ਤੁਹਾਨੂੰ ਫਤਿਹ ਫਤਿਹ ਅਰਜ਼ੀ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਕਿਤਨਾ ਲੱਗ ਰਿਹਾ ਕਿ ਤੁਸੀਂ ਇੱਥੇ, ਤੁਸੀਂ ਹੇਮਕੁੰਡ ਸਾਹਿਬ ਜਿਹੜੀ ਆਪਣੀ 13 ਕਿਲੋਮੀਟਰ ਚੜ੍ਹਾਈ ਜਿਹੜੀ ਹੁਣ ਵੱਧ ਕੇ ਕੋਈ 16 ਕਿਲੋਮੀਟਰ ਬਣ ਗਈ ਆ, ਤੁਸੀਂ ਆ ਰਹੇ ਹੋ, ਤੁਸੀਂ ਵੇਖ ਰਹੇ ਹੋ ਕਿ ਕਈ ਖੱਚਰਾਂ 'ਤੇ ਚੜ੍ਹ ਕੇ ਜਾ ਰਹੇ ਆ, ਕੋਈ ਪਿੱਛੇ ਪਿੱਠੂ 'ਤੇ ਬਹਿ ਕੇ ਜਾ ਰਹੇ ਆ, ਤੁਹਾਨੂੰ ਕੀ ਕਲਗੀਧਰ ਪਾਤਸ਼ਾਹ ਦੀ ਕੀ ਸ਼ਕਤੀ ਤੁਹਾਡੇ ਵਿੱਚ ਜਿਹੜੀ ਕਿ ਤੁਸੀਂ ਪੈਦਲ ਤੁਸੀਂ ਜਾ ਰਹੇ ਹੋ ਤੁਹਾਡੇ ਲਾਤਰੇ ਪੌੜੀ ਹੋਈ? ਹਾਂਜੀ, ਜਦੋਂ ਅਸੀਂ ਮਤਲਬ ਪਲੈਨ ਕੀਤਾ ਆਉਣ ਬਾਰੇ, ਹੈ ਨਾ ਜੀ, ਪਹਿਲਾਂ ਮੈਂ ਇਹੀ ਸੋਚ ਰਿਹਾ ਸੀਗਾ ਵੀ ਕਿਸ ਤਰੀਕੇ ਨਾਲ ਅਸੀਂ ਮਤਲਬ ਇੰਨੇ ਸਫ਼ਰ ਕਰਾਂਗੇ, ਹੈ ਨਾ ਜੀ ਜੀ ਜੀ। ਮੇਰੇ ਨਾਲ ਮੇਰਾ ਦੋਸਤ ਆ ਮੁੰਡਾ ਤਿੰਦਰਪਾਲ ਸਿੰਘ ਆ ਜੀ, ਇਹ ਨਾਲ ਮੈਨੂੰ ਹੌਂਸਲਾ ਦੇਈ ਜਾਂਦੇ ਨੇ ਵੀ ਆਪਾਂ ਕੋਈ ਗੱਲ ਨਹੀਂ ਆਪਾਂ ਚੱਲਾਂਗੇ, ਹੈ ਨਾ। ਬਾਕੀ ਜਦੋਂ ਮੈਂ ਰਸਤੇ ਦੇ ਵਿੱਚ ਆ ਰਿਹਾ ਸੀਗਾ ਜੀ, ਉਦੋਂ ਵੀ ਸਾਰਿਆਂ ਨੇ ਮਤਲਬ ਬਹੁਤ ਹੌਂਸਲਾ ਦਿੱਤਾ ਸਾਹਿਬ ਆ ਜੀ, ਚਲੋ ਮਹਾਰਾਜ ਦੀ ਕਿਰਪਾ ਨਾਲ ਆ ਜੀ, ਬਾਕੀ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਲੋਕ ਜਿਹੜਾ ਤੁਸੀਂ ਕਿਰਪਾ ਕਰਦੇ ਨੇ ਜੀ, ਜਿਹੜੀ ਇਹ ਸੰਭਵ ਹੋ ਸਕਦਾ ਹੈ ਪੈਸੇ ਮੇਰਾ ਤਾਂ ਹੀ ਆ ਜੀ, ਗੁਰੂ ਸਾਹਿਬ ਦੀ ਬਖਸ਼ਿਸ਼ ਆ।
ਗੁਰੂ ਸਾਹਿਬ ਦੀ ਵਰਤੀ ਨਹੀਂ ਆਪਾਂ ਕਰ ਸਕਦੇ ਹਾਂ। ਬਾਣੀ 'ਚ ਆਉਂਦਾ ਜੀ, ਪਿੰਗਲ ਪਰਬਤ ਪਾਰ ਆਪਣੇ ਕਲ ਚਤਰ ਬਚੀਤਾ ਅੰਦਲੇ ਤਿਰ ਭਵਨ ਸੂਜਿਆ ਗੁਰ ਭੇਟ ਪਨੀਤਾ। ਜੇ ਗੁਰੂ ਸਾਹਿਬ ਚਾਹੁਣ ਤਾਂ ਪਿੰਗਲਾਂ ਨੂੰ ਪਰਬਤਾਂ 'ਤੇ ਚੜ੍ਹਾ ਸਕਦੇ ਨੇ ਜੀ, ਫਿਰ ਆਪਾਂ ਨਾਲ ਫੇਰ ਵੀ ਤੁਰ ਸਕਦੇ ਹਾਂ। ਜਿਸ ਤਰ੍ਹਾਂ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਗੁੰਗੇ ਦੇ ਕੋਲੋਂ ਗੀਤਾ ਪ੍ਰਭਾਤੀ ਸੀ, ਉਹਨਾਂ ਨੇ ਕਿਹਾ ਕਿ ਭਾਈ ਕਿ ਕਿਸੇ ਕੋਲ ਇੱਕ ਗੀਤਾ ਪੜਵਾ ਕੇ ਵਿਖਾਓ। ਪੰਡਤਾਂ ਨੇ ਉਹਨਾਂ ਨੂੰ ਮਤਲਬ ਕਿ ਇੱਕ ਚੈਲੇਂਜ ਕੀਤਾ, ਪਰ ਉਹਨਾਂ ਨੇ ਆਪਣਾ ਹੱਥ ਨਹੀਂ ਰੱਖਿਆ, ਉਹਨਾਂ ਨੇ ਖੁੰਡੀ ਰੱਖ ਕੇ ਉਸ ਪਾਤਸ਼ਾਹ ਦੀ ਉਸ ਗੱਦੀ ਦੀ ਖੁੰਡੀ ਰੱਖ ਕੇ ਉਹਦੇ ਕੋਲੋਂ ਗੁੰਗੇ ਕੋਲ ਗੀਤਾ ਉਹਨਾਂ ਨੇ ਉਚਾਰਨ ਕਰਾਤੀ ਸੀ। ਤੁਸੀਂ ਉਹ ਜਿਹੜੀਆਂ ਪੰਕਤੀਆਂ ਤੁਸੀਂ ਪੜ੍ਹੀਆਂ, ਜਿਹੜੀਆਂ ਬਹੁਤ ਵਧੀਆ ਲੱਗਾ ਤੁਹਾਡੇ ਨਾਲ, ਜਿਹੜੀ ਸੰਗਤ ਉੱਥੇ ਆ ਰਹੀ ਹੈ ਜਾਂ ਜਿਹੜੀ ਸੰਗਤ ਨੇ ਆਉਣਾ, ਤੁਸੀਂ ਉਹਨਾਂ ਨੂੰ ਕੀ ਪ੍ਰੇਰਨਾ ਦੇਣਾ ਚਾਹੁੰਦੇ ਹੋ ਕਿ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜਾ ਪਿਛਲੇ ਜਾਮੇ ਦੇ ਵਿੱਚ ਜਿਹੜੀ ਉਹਨਾਂ ਨੇ ਇੱਥੇ ਬਲਗੀ ਕੀਤੀ ਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਮੁੱਚੀ ਸੰਗਤ ਨੂੰ, ਦੇਸ਼ ਵਾਸੀਆਂ ਨੂੰ, ਦੇਸ਼ ਤੋਂ ਬਾਹਰ ਦੇ ਜਿਹੜੇ ਰਹਿ ਰਹੇ ਉਹਨਾਂ ਨੂੰ? ਹਾਂਜੀ, ਮੈਂ ਸਾਰੀ ਸਾਧ ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਇੱਕ ਤਾਂ ਆਪਣੇ ਬਹੁਤ ਐਸੇ ਜਿਹੜੇ ਸਿੱਖ ਨੇ ਜਿਹੜੇ ਨਾਲ ਅਸੀਂ ਹੁਣ ਮਿਲੇ ਵੀ ਹਾਂ, ਵਿਚਾਰ ਹੋਇਆ ਬੱਚਿਆਂ ਨਾਲ, ਇਹਨਾਂ ਨੂੰ ਇਹੀ ਨਹੀਂ ਪਤਾ ਵੀ ਜਿਹੜਾ ਹੇਮਕੁੰਟ ਸਾਹਿਬ ਦਾ ਇਤਿਹਾਸ ਆ, ਇਹ ਮਤਲਬ ਇਹਨਾਂ ਨੂੰ ਇਹ ਪਤਾ ਵੀ ਇਹ ਪਿਛਲੇ ਜਨਮ ਮਹਾਰਾਜ ਨੇ ਤਪੱਸਿਆ ਕੀਤੀ ਸੀਗੀ। ਅੱਜ ਕਹਿੰਦੇ ਨੇ ਸਪਤ ਸਿੰਘ ਸੋਭਿਤ ਹੈ ਤਾਹਾਂ, ਨਾ ਬਚਿੱਤਰ ਕਥਾ ਦੇ ਵਿੱਚ ਆ ਸਤਿਗੁਰਾਂ ਨੇ ਵਰਣਨ ਕੀਤਾ ਆਪਣਾ ਜੀਵਨ ਸਾਰਾ। ਬਹੁਤ ਇਹੋ ਜਿਹੇ ਮਤਲਬ ਆਉਂਦੇ ਨੇ ਨੌਜਵਾਨ ਵੀਰ, ਇਹਨਾਂ ਨੂੰ ਇਹ ਪਤਾ ਨਹੀਂ ਹੈਗਾ, ਇਹ ਸੋਚਦੇ ਨੇ ਵੀ ਸਤਿਗੁਰੂ ਕਿਤੇ ਇਹ ਸਮੇਂ ਦੇ ਵਿੱਚ ਹੀ ਆਏ ਨੇ ਜਦੋਂ ਮਹਾਰਾਜ ਜੀ ਨੇ ਇੱਥੇ ਜਨਮ ਲਿਆ। ਪਹਿਲਾਂ ਤਾਂ ਮੈਂ ਇਹੀ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ ਵੀ ਸਤਿਗੁਰਾਂ ਦਾ ਇਹ ਪੂਰਵਲਾ ਜਨਮ ਆ, ਜੋ ਜਦੋਂ ਸਤਿਗੁਰੂ ਜੀ ਨੇ ਇੱਥੇ ਹੇਮਕੁੰਟ 'ਤੇ ਬਹਿ ਕੇ ਤਪੱਸਿਆ ਕੀਤੀ, ਉਹ ਸਾਰਾ ਜੀਵਨ ਗੁਰੂ ਸਾਹਿਬ ਨੇ ਆਪਣੀ ਪਵਿੱਤਰ ਕਥਾ ਦਸਮ ਗ੍ਰੰਥ ਦੇ ਵਿੱਚ ਵਰਣਨ ਕੀਤਾ, ਜੋ ਮੇਰੇ ਵੀਰ ਭਾਈ ਪੜ੍ਹ ਸਕਦੇ ਨੇ, ਪੜ੍ਹ ਸਕਦੇ ਹੁਣ ਸਾਰਿਆਂ ਕੋਲ ਫੋਨ ਨੇ, ਉਹਦੇ ਵਿੱਚੋਂ ਆਪਾਂ ਸਾਰੇ ਪੜ੍ਹ ਵੀ ਸਕਦੇ ਹਾਂ। ਬਾਕੀ ਮੱਖ ਗੁਰੂ ਸਾਹਿਬ ਦੀ ਬਖਸ਼ਿਸ਼ ਆ ਜੀ, ਇਹੀ ਚਾਹੁੰਦੇ ਹਾਂ ਵੀ ਸਤਿਗੁਰੂ ਸਾਰਿਆਂ ਦੀ ਕਿਰਪਾ ਕਰਨ, ਹੈ ਨਾ, ਜਦੋਂ ਆਪਾਂ ਆਉਣਾ ਇੱਥੇ ਸ਼ਰਧਾ ਬਣਾ ਕੇ ਆਈਏ। ਮਤਲਬ ਕਈ ਹੁੱਲੜਬਾਜ਼ੀਆਂ ਵੀ ਕਰਦੇ ਨੇ, ਇਹੋ ਜਿਹਾ ਕਰਨਾ ਨਹੀਂ ਚਾਹੀਦਾ, ਗੁਰੂ ਦਾ ਜਸ ਗਾਉਂਦੇ ਹੀ ਆਪਾਂ ਨੂੰ ਗੁਰੂ ਸਾਹਿਬ ਦੇ ਕੋਲ ਆਉਣਾ ਚਾਹੀਦਾ ਜੀ, ਇਹੀ ਮੇਰੀ ਬੇਨਤੀ ਆ ਸਾਰਿਆਂ ਨੂੰ ਚੱਲਣਾ ਚਾਹੀਦਾ। ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ ਸਾਰੀ ਸੰਗਤ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਕਿ ਇੱਥੇ ਸੰਗਤ ਵਿੱਚ ਆਣ ਕੇ ਹੁੱਲੜਬਾਜ਼ੀ ਨਹੀਂ ਕਰਨੀ ਅਤੇ ਗੁਰੂ ਦਾ ਨਾਮ ਜਪਣਾ, ਮੈਂ ਦੋ ਗੱਲਾਂ ਸੰਗਤ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਮੈਂ 1997 ਦੇ ਵਿੱਚ ਪਹਿਲੀ ਵਾਰਾਂ ਸਹਿਬ ਸ੍ਰੀ ਗੁਰੂ ਹੇਮਕੁੰਟ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰ 'ਤੇ ਜਦੋਂ ਦਰਸ਼ਨ ਕਰਨ ਆਇਆ ਸਾਂ, ਇੱਕ ਮਾਤਾ ਬਜ਼ੁਰਗ ਮੈਨੂੰ ਮਿਲੇ ਸਨ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਪੁੱਤਰ ਮੈਂ ਪਹਿਲਾਂ ਜਦੋਂ ਪਹਿਲੀ ਰਾਈ ਹਾਂ ਅਤੇ ਮੈਂ ਇਕੱਲੀ ਰਹਿ ਗਈ ਹਾਂ, ਪਿੱਛੇ ਨਾ ਮੇਰੇ ਅੱਗੇ ਕੋਈ ਨਾ ਮੇਰੇ ਪਿੱਛੇ, ਅਤੇ ਮੈਂ ਇਕੱਲੀ ਰਹਿ ਗਈ, ਮੈਨੂੰ ਇੱਕ ਜਲ ਦੀ ਮੈਨੂੰ ਪਿਆਸ ਲੱਗੀ ਕਿ ਮੈਂ ਪਾਣੀ ਪੀਵਾਂ, ਪਰ ਮੈਨੂੰ ਕੋਈ ਲਾਗੇ ਪਾਣੀ ਵਾਲਾ ਨਹੀਂ ਨਜ਼ਰ ਆਇਆ, ਪਰ ਕਹਿੰਦੀ ਕਿ ਮੈਂ ਕਲਗੀਧਰ ਅੱਗੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਕਿਰਪਾ ਕਰ, ਮੇਰਾ ਸੰਘ ਜਿਹੜਾ ਉਹ ਸੁੱਕਿਆ ਜਾ ਰਿਹਾ, ਮੇਰੇ ਨਾਲ ਕੋਈ ਨਹੀਂ ਗਾ। ਇੱਕਦਮ ਹੀ ਮਾਤਾ ਕਹਿੰਦੀ ਕਿ ਮੇਰੇ ਪਿਛਲੇ ਪਿੰਡ ਨਿਹੰਗ ਸਿੰਘ ਆਏ, ਇਕੱਲਾ ਸਿੰਘ, ਉਹਨੇ ਕੋਟਲਾ ਫੜਿਆ ਆਪਣਾ, ਜਿਹੜਾ ਵਿਵੇਕੀ ਸਿੰਘ ਫੜਦੇ ਨੇ, ਕਹਿੰਦੇ ਕਿ ਆਉਂਦਿਆਂ ਉਹਨਾਂ ਨੇ ਮੈਨੂੰ ਕਿਹਾ ਕਿ ਮਾਤਾ ਜਲ ਛਕਣਾ, ਕਹਿੰਦੀ ਆਹੋ ਬਾਬਾ ਜੀ ਜਲ ਛਕਣਾ ਮੈਂ, ਕਹਿੰਦੇ ਕਿ ਉਹਨਾਂ ਨੇ ਮੈਨੂੰ ਜਲ ਛਕਾਇਆ, ਜਦੋਂ ਜਲ ਮੇਰੇ ਅੰਦਰ ਗਿਆ, ਕਹਿੰਦੇ ਮੇਰੇ ਵਿੱਚ ਇੰਨੀ ਸ਼ਕਤੀ ਆ ਗਈ ਕਿ ਕਲਗੀਧਰ ਪਾਤਸ਼ਾਹ ਜਿਵੇਂ ਕਿ ਮੈਨੂੰ ਆਪ ਫਲੋਂ ਫੜ ਕੇ ਲੈ ਕੇ ਤੁਰੇ ਜਾਂਦੇ ਨੇ, ਕਹਿੰਦੇ ਕਿ ਥੋੜ੍ਹਾ ਹੀ ਗਾਂਹ ਗਏ ਅਤੇ ਦਿਸਣੋਂ ਬੰਦ ਹੋ ਗਏ ਕਿ ਮੈਨੂੰ ਲੱਭੇ ਹੀ ਨਹੀਂ, ਮੈਂ ਗੋਬਿੰਦ ਧਾਮ ਜਾ ਕੇ ਵੀ ਲੱਭਦੀ ਰਹੀ। ਉਹ ਤੋਂ ਬਾਅਦ ਕਈ ਕਾਰਨਾਮੇ ਇੱਥੇ ਹੋਏ ਕਿ ਅਸੀਂ ਜਦੋਂ ਅਸੀਂ ਸਾਰੀ ਸੰਗਤ ਸ੍ਰੀ ਤਰਨ ਤਾਰਨ ਸਾਹਿਬ ਤੋਂ ਯਾਤਰਾ ਲੈ ਕੇ, ਸਾਡੀ 5ਵੀਂ ਯਾਤਰਾ ਇੱਥੇ, 5 ਸਾਲ ਹੋ ਗਏ ਨੇ ਸਾਨੂੰ ਇੱਥੇ ਆਉਂਦਿਆਂ ਨੂੰ, ਅਸੀਂ ਹੇਮਕੁੰਟ ਸਾਹਿਬ ਗੋਬਿੰਦ ਧਾਮ ਤੋਂ ਤਪ ਸਥਾਨ ਲਈ ਜਾ ਰਹੇ ਸਨ, ਇੱਕ ਬ੍ਰਾਹਮਣ ਵੀਰ ਉਹਦੀ ਆਕਸੀਜਨ ਘੱਟ ਗਈ, ਉੱਤੋਂ ਇੱਕ ਸਿੰਘ ਆ ਰਿਹਾ ਸੀ, ਉਹਦਾ ਦਾੜਾ ਘੱਟੋ ਘੱਟ ਮਤਲਬ ਕਿ 2-2.5 ਫੁੱਟ ਉਹਦਾ ਦਾੜਾ ਸੀ, ਅਤੇ ਐਡਾ ਉਹਨਾਂ ਦਾ ਖੁੱਲ੍ਹਾ ਦਾੜਾ, ਦਮਾਲਾ ਬੰਨਿਆ ਅਤੇ ਫੌਜੀ ਕਲਰ ਦੀ ਪੈਂਟ ਪਾਈ, ਆਣ ਕੇ ਉਹਨਾਂ ਪੁੱਛਿਆ ਕਿ ਭਾਈ ਕੀ ਗੱਲ ਹੋਈ, ਕਿਹਾ ਕਿ ਇਹਨਾਂ ਨੂੰ ਪਤਾ ਨਹੀਂ ਸਾਹ ਦੀ ਪ੍ਰੋਬਲਮ ਆ, ਉਹਨਾਂ ਨੇ ਆਕਸੀਜਨ ਦੀ ਬੋਤਲ ਕੱਢੀ ਅਤੇ ਪੰਜਰਾ ਕਹਿੰਦੇ ਕਿ ਆਖ ਵਾਹਿਗੁਰੂ, ਆਖ ਵਾਹਿਗੁਰੂ, ਉਹਨੇ ਵਾਹਿਗੁਰੂ ਕਿਹਾ, ਜਿਉਂ ਜਿਉਂ ਵਾਹਿਗੁਰੂ ਕਹੀ ਗਿਆ ਤਿਉਂ ਤਿਉਂ ਉਹਦਾ ਜਿਹੜਾ ਸਰੀਰ ਹੈ ਉਹ ਤੰਦਰੁਸਤ ਹੁੰਦਾ ਰਿਹਾ।
ਉਹਨਾਂ ਨੂੰ ਅਸੀਂ ਬਾਅਦ 'ਚੋਂ ਗੋਬਿੰਦ ਧਾਮ ਆਣ ਕੇ ਲੱਭਦੇ ਰਹੇ, ਸਾਨੂੰ ਨਹੀਂ ਲੱਭੇ। ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਦਰ 'ਤੇ ਨਮਸਤਕ ਹੋਣ ਲਈ ਆਉਂਦੇ ਨੇ, ਉਹ ਨੇਚਾ ਨਾਥ ਅਤੇ ਸ਼ਾਂਤੀ ਬਣਾ ਕੇ ਆਉਣ। ਜਿਹੜੀ ਨੇਚਾ ਹੁੰਦੀ ਉਹ ਤੁਹਾਡੇ ਘਰ ਜਾਣ ਤੋਂ ਪਹਿਲਾਂ ਹੀ, ਜਿਹੜੀ ਤੁਸੀਂ ਇੱਥੇ ਅਰਦਾਸ ਕਰਨ ਆਏ ਹੋ ਉਹ ਤੁਹਾਡੀ ਅਰਦਾਸ ਪੂਰੀ ਹੋ ਜਾਵੇਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਦਵਿੰਦਰ ਸਿੰਘ ਜੀ ਦੇ ਵਿਚਾਰ ਤੁਸੀਂ ਸੁਣੇ ਔਰ ਨਾਲ ਹੀ ਦੂਸਰੇ ਭਾਈ ਸਾਹਿਬ ਦੇ ਵੀ ਵਿਚਾਰ ਤੁਸੀਂ ਸੁਣੇ ਕਿ ਇਹਨਾਂ ਨੇ ਵਾਰ ਵਾਰ ਇੱਕੋ ਗੱਲ ਕਹੀ ਜ਼ੋਰ ਦੇ ਕੇ ਕਿ ਗੁਰੂ ਘਰ ਆਓ, ਇੱਥੇ ਸ਼ਰਧਾ ਦੇ ਨਾਲ ਆਓ, ਗੁਰੂ ਸਾਹਿਬ ਦਾ ਜਸ ਗਾਉਂਦੇ ਹੋਏ ਆਓ। ਇੱਥੇ ਚਾਹੇ ਤੁਸੀਂ ਘੋੜੇ 'ਤੇ ਜਾਓ, ਚਾਹੇ ਤੁਸੀਂ ਪਾਲਕੀ 'ਤੇ ਜਾਓ ਔਰ ਚਾਹੇ ਤੁਸੀਂ ਪੈਦਲ ਜਾਓ, ਤੁਹਾਡੀ ਯਾਤਰਾ ਤਾਂ ਹੀ ਸਫਲ ਹੋਵੇਗੀ ਜੇ ਤੁਸੀਂ ਗੁਰੂ ਸਾਹਿਬ ਜੀ ਦੇ ਜਸ, ਗੁਰੂ ਸਾਹਿਬ ਜੀ ਦੇ ਸ਼ਬਦ ਗਾਉਂਦੇ ਹੋਏ ਜਾਓਗੇ। ਬਹੁਤ ਸਾਰੇ ਲੋਕ ਹੁੱਲੜਬਾਜ਼ੀਆਂ ਕਰਦੇ ਨੇ, ਬਹੁਤ ਸਾਰੇ ਲੋਕ ਸ਼ਾਰਟਕੱਟ ਰਸਤਾ ਅਪਣਾਉਂਦੇ ਨੇ, ਜਿਸ ਪ੍ਰਕਾਰ ਉੱਪਰੋਂ ਪੱਥਰ ਗਿਰ ਜਾਂਦੇ ਨੇ, ਜਿਸ ਪ੍ਰਕਾਰ ਇੱਥੇ ਇਹ ਬੀਬੀ ਉੱਪਰ ਚੜ੍ਹਤਾ ਗਈ ਪਰ ਜਦੋਂ ਉੱਪਰ ਚੜ੍ਹੀ ਤਾਂ ਉੱਤੋਂ ਹੌਲੀ ਹੌਲੀ ਇਹਦੇ ਪੈਰਾਂ ਦੇ ਨਾਲ ਪੱਥਰ 'ਤੇ ਸਲਕੇ ਨੀਚੇ ਆਉਣ ਲੱਗ ਗਏ। ਬਾਅਦ ਦੇ ਵਿੱਚ ਮੈਂ ਵੀਡੀਓ ਬਣਾਇਆ ਤਾਂ ਇਹਨਾਂ ਲੋਕਾਂ ਨੂੰ ਵੀ ਸਾਵਧਾਨੀ ਵਰਤਣੀ ਚਾਹੀਦੀ ਹੈ ਕਿ ਤੁਸੀਂ ਉੱਪਰ ਚੜ੍ਹ ਜਾਂਦੇ ਹੋ, ਤੁਹਾਡੇ ਪੈਰਾਂ ਦੇ ਨਾਲ ਜੋ ਪੱਥਰ ਨੀਚੇ ਗਿਰੇ ਉਹ ਦੂਸਰਿਆਂ ਦੇ ਉੱਤੇ ਜਾ ਕੇ ਗਿਰਦੇ ਨੇ, ਜਿਸ ਦੇ ਨਾਲ ਦੂਜਿਆਂ ਦੇ ਸੱਟਾਂ ਵੀ ਲੱਗਦੀਆਂ ਨੇ। ਔਰ ਅਜਿਹੇ ਜੋ ਸ਼ਾਰਟਕੱਟ ਲੈਣਾ ਬੰਦ ਕਰੋ, ਜੋ ਰਸਤੇ ਬਣੇ ਨੇ ਉਸ ਦੇ ਉੱਤੇ 10 ਮਿੰਟ ਹੋਰ ਲਗਾ ਲਓ ਪਰ ਆਰਾਮ ਦੇ ਨਾਲ ਬਿਨਾਂ ਕਿਸੇ ਰਿਸਕ ਤੋਂ ਜਾਓ। ਔਰ ਦੂਸਰੀ ਗੱਲ ਇਹ ਕਿ ਕੁਛ ਨੌਜਵਾਨ ਪੰਜਾਬ ਅੰਮ੍ਰਿਤਸਰ ਦੇ ਏਰੀਏ ਤੋਂ ਗਏ ਸੀ ਔਰ ਉਹਨਾਂ ਨੇ ਜਾ ਕੇ ਜੋਸ਼ੀਮੱਠ ਦੇ ਵਿੱਚ ਇੱਕ ਬੱਸ ਡਰਾਈਵਰ ਦੇ ਨਾਲ ਬੜੀ ਬਦਤਮੀਜ਼ੀ ਔਰ ਗਾਲੀ ਗਲੋਚ ਕੀਤਾ। ਉਸ ਸਮੇਂ ਅਸੀਂ ਜੋਸ਼ੀਮੱਠ ਦੇ ਵਿੱਚ ਮੌਜੂਦ ਸੀ, ਰਾਤ ਦਾ ਸਮਾਂ ਹੋ ਚੁੱਕਿਆ ਸੀ, 7 ਵੱਜ ਚੁੱਕੇ ਸੀ, ਅੰਧੇਰਾ ਹੋ ਗਿਆ ਸੀਗਾ ਔਰ ਉੱਥੇ ਹੀ ਜਦ ਉਹਨਾਂ ਨੇ ਬਦਤਮੀਜ਼ੀ ਕੀਤੀ ਤਾਂ ਸਾਨੂੰ ਉੱਥੇ ਸਮਝ ਆਈ ਕਿ ਇੱਥੇ ਸਾਡੇ ਪੰਜਾਬ ਦੇ ਲੋਕ ਆ ਕੇ ਬਿਨਾਂ ਕਿਸੇ ਗੱਲ ਤੋਂ ਕੇਵਲ ਆਪਣੀ ਚੌਧਰ ਦਿਖਾਉਣ ਵਾਸਤੇ ਔਰ ਆਪਣਾ ਆਪ ਆਪਣਾ ਰੁਤਬਾ ਦਿਖਾਉਣ ਵਾਸਤੇ ਦੂਜਿਆਂ ਨੂੰ ਗਾਲੀ ਕਲੋਚ ਕਰਦੇ ਨੇ, ਬਦਤਮੀਜ਼ੀ ਕਰਦੇ ਨੇ, ਨੀਵਾਂ ਦਿਖਾਉਂਦੇ ਨੇ। ਸੋ ਇਹ ਗੱਲਾਂ ਬੜੀਆਂ ਗਲਤ ਲੱਗੀਆਂ। ਸੋ ਦੋਸਤੋ, ਲੋਕਾਂ ਨੂੰ ਅਜਿਹੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਔਰ ਹੇਮਕੁੰਡ ਸਾਹਿਬ ਦੀ ਯਾਤਰਾ ਦੇ ਨਾਲ ਜੁੜੀ ਇੱਕ ਹੋਰ ਗੱਲ ਦੱਸ ਦਿੰਦੇ ਹਾਂ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇੱਥੋਂ ਦਾ ਕੋਈ ਵੀ ਇਤਿਹਾਸ ਨਹੀਂ, ਇਹ ਇਤਿਹਾਸ ਗੁਰੂ ਸਾਹਿਬ ਦੇ ਪੂਰਵਲੇ ਜਨਮ ਦੇ ਨਾਲ ਸੀਗਾ। ਇਹ ਗੱਲ ਮੁੱਖ ਇਹ ਰੱਖਣੀ ਹੈ ਕਿ ਆਪਾਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਜਾਣਾ ਹੈ, ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਪਾਂ ਅਰਦਾਸ ਕਰਨੀ ਹੈ, ਨਾ ਕਿ ਆਪਾਂ ਕਿਸੇ ਦੇਵੀ ਦੇਵਤੇ ਦੇ ਅੱਗੇ ਅਰਦਾਸ ਕਰਨੀ ਹੈ ਉੱਥੇ ਜਾ ਕੇ। ਸੋ ਦੋਸਤੋ, ਮਿਲਾਂਗੇ ਆਪਾਂ ਕਿਸੇ ਹੋਰ ਨਵੇਂ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।